साढ़े पुश्तानी शरबतों में पुराने एक शरबत बजूरी, शरबत खसकास, शरबत केसर बदाम, शरबत छाती वे रोगों वास्ते, शरबत जूफा बनक्शा, शरबत दिनार, शरबत उनाब, ऐसे ऐसे मेडिकेटेड शरबत ने जिहड़े कि कई तरह की बीमारियों के नाल लड़न दे विच सहयोग रखते हैं। जी ए प्योर शरबत आलू बुखारे का भुख भी लगा, गर्मी भी चुकता है, एसिडिटी पुरानी तो पुरानी है जड़ तो ठीक करता है। दिल दिमाग जिगर मैदा ये चारा की गर्मी में चुकता है, ईवन कि जिन्हों यूटीआई प्रॉब्लम यूरीनरी ट्रैक इनफेक्शन यूरिन के नाल पस आती है। सत्त बजे तो बाद सूरज ढलन तो बाद हैवी मील्स ना खाते जान, ये नहीं कि आप भुखे सोना है, फ्रूट खा लो, सलाद खा लो, खुली सब्जी खा लो, चाहे उबलियां सब्जियां का सूप पी लो, पेट भर के खाओ, लेकिन इन चीज़ों चो अंदर दे मिनरल पूरे करते हुए हर पोषण अंदर अपने स्टोर करना है। इस तरह दिहाड़ी दे दो गिलास शरबत 10 गिलास पानी पीने के बराबर काम करता है ताकि साड़ी चंगी खुराक सानू लगे। हुण सवाल इत्थे आंदा है, असी उत्थे साडे शरबत की कर लेंगे, साडियां दसियां हदायतां की कर लेंगियां, जे असी बर्गर पीजे पूड़ियां कुलचे ही खाने हैं तां अज की पीढ़ी दे विच साडे वड्डे साडे नालों ज़्यादा मजबूत ने, साडे जवाक साडे नालों ज़्यादा माड़े ने, दा कारण की है? गलत खान पान। लीवर दे विच काशिंदा शरबत साडा सब तो उत्तम है। लीवर दे विच काशिंदा शरबत दे यूज़ दे नाल नाल मैं कुछ दो चार प्रिकॉशंस जरूर मैं एडवाइस देंगा सबनों। तीन दिन दे विच शरबत दो टाइम पीन दे नाल जितनी भी लीवर च गर्मी होवे, लीवर दा SGOT SGPT लैवल वधिया होवे, लीवर फैटी होवे, लैवल च आना शुरू हो जाएगा। काम करन दौरान कह सकते हैं कि हर वेले नींद रहना, अखा दे विच चिड़चिड़ापन रहना, उस चीज़ की एनजाइटी भी यह ठीक करती है और एक इम्यूनिटी बूस्ट का भी काम करती है। स्पैशल साड़ा है हर्बल काढ़ा। पंजाबी लोग चैनल देख रहे सारे दर्शकों का मैं एक बार फिर तो हरजीत गरेवाल स्वागत करता हाँ। शरबत तो तुम बड़े पीते हो गए, अज तुम अजिहे शरबत वाले को लैके जा रहे हैं जेडे अमृतसर के बहुत मशहूर ने एन मैदान वाले जी, जेडे कि पांच पीढ़ियां तो जेड़ा कि शरबत बनाने का काम करते आ रहे और शरबत के नाल जड़िया लोगों बीमारियां दूर करते हैं। गलबात कर लेने साढ़े गलबात करने तैयार ने प्रिंस जी। प्रिंस जी बहुत बहुत स्वागत है सब तो पहला थोड़ा पंजाबी लोग चैनल। सत श्रीकाल जी। तो प्रिंस जी ये दसो जे शरबत किस तरह दी कि बीमारियां तुम दूर करते हो? शरबत तो साढ़े को वेखो दे 30 तरह के खास साढ़े शरबत ने, जिमें कि गुलाब, संदल, खास बादाम, ब्रह्मी बादाम, जेडे लोग बहुत पसंद करते हैं, कई जगह तो हर जगह तो ईजीली प्रोवाइड भी हो जाते हैं, पर उन्हां तो हट के कुछ शरबत जेडे कि शरीर की हैल्थ नू लै के बहुत खास आप तैयार करते आ रहे हैं शुरू तो। साढ़े पुश्तानी शरबतों में पुराने एक शरबत बजूरी, शरबत खसकास, शरबत केसर बादाम, ब्रह्मी बादाम, शरबत बहुत ठंडा तसीर च लाजवाब शहतूत ब्रह्मी, आलू बुखारा, शरबत छाती वे रोगों वास्ते, शरबत जूफा बनक्शा, शरबत दिनार, शरबत उनाब, ऐसे ऐसे मेडिकेटेड शरबत ने जिहड़े कि कई तरह की बीमारियों के नाल असी कह सकते हैं कि उस शरीरिक कई तरह की बीमारियों के नाल लड़न दे विच सहयोग रखते हैं। गल करिए प्रिंस जी शरबत शुरुआत करते हैं, सब तो पहला तुसी कड़ा शरबत जो दर्शकों दिखाओगे? असी देख रहे संदल का जरा शरबत आ, मैं दिखा जाऊँगा संदल के शरबत नाल कि बीमारी जी दूर होंगी। संदल का शरबत खास एक तो पीने के बहुत ही स्वाद होंगे, प्रोपर है चंदन के अर्क तो कड़ के बनया हो प्योर शरबत, जिहड़ा कि अखा के जिन्हों के बहुत ज़्यादा सेक निकलता है, तपश रहती है, यूरिक एसिड वालों पैरों के हत्थों पैरों चो बहुत ज़्यादा सेक निकलता है, उन्होंने वास्ते साडा खास संदल का शरबत प्योर और बहुत स्वाद और पूरा फायदेमंद है। बहुत खास एक तो एक जिन्हों भुख नहीं लगती, भुख के कई तरह के लीवर टॉनिक का कह सकते हैं असं, यू पूरा काम करता है शरबत प्योर आलू बुखारे का। जी ए प्योर शरबत आलू बुखारे का भुख भी लगा, गर्मी भी चुकता है, एसिडिटी पुरानी तो पुरानी है जड़ तो ठीक करता है।
ਦੱਸੋ ਵੀ ਅਸੀਂ ਅਕਸਰ ਦੇਖਦੇ ਆ ਜਿਵੇਂ ਗਰਮੀਆਂ ਚੱਲ ਰਹੀਆਂ ਨੇ ਸਾਡੇ ਘਰੇ ਜਾਂ ਆਮ ਲੋਕਾਂ ਵਿੱਚ ਜਦੋਂ ਗੈਸਟ ਜਾਂਦੇ ਨੇ ਲੋਕ ਜ਼ਿਆਦਾਤਰ ਠੰਡੇ ਦੀ ਬੜੀ ਹੁੰਦੀ ਆ ਵੀ ਲੋਕ ਕੋਲਡ ਡਰਿੰਕ ਪਿਉਂਦੇ ਨੇ ਕਿੰਨਾ ਕੁ ਨੁਕਸਾਨ ਕਰਦੀਆਂ ਨੇ ਕੋਲਡ ਡਰਿੰਕ ਸ਼ਰਬਤ ਜਿਹੜਾ ਅਸੀਂ ਪਿਉਂਦੇ ਆ ਕਿਹੜਾ ਸ਼ਰਬਤ ਪਿਉਣਾ ਚਾਹੀਦਾ ਜਦੋਂ ਸਾਡੇ ਗੈਸਟ ਆਉਂਦੇ ਆ ਕਿਉਂਕਿ ਸ਼ਰਬਤ ਦੇ ਨਾਲ ਨਾਲ ਸਵਾਦ ਦੇ ਨਾਲ ਉਹਨਾਂ ਜਿਹੜੀਆਂ ਬਿਮਾਰੀਆਂ ਤੋਂ ਜਿਹੜਾ ਦੂਰ ਰੱਖਿਆ ਜਾਂਦਾ ਕਿਹੜਾ ਸ਼ਰਬਤ ਪਿਉਣਾ ਚਾਹੀਦਾ ਹਾਂ ਸਾਡਾ ਸ਼ਰਬਤ ਜਿਹਦੀ ਇੱਕ ਤਾਂ ਸਵਾਦ ਤਾਂ ਇਹ ਬਹੁਤ ਹੈ ਦਿਲ ਵਾਸਤੇ ਔਰ ਅੱਖਾਂ ਵਾਸਤੇ ਇਹ ਠੰਡਾ ਵੀ ਹੈ ਔਰ ਤਾਕਤਵਰ ਵੀ ਹੈ ਰੂਹ ਅਫਜ਼ਾ ਸ਼ਰਬਤ ਸਾਡਾ ਸਪੈਸ਼ਲ ਸ਼ਰਬਤ ਹੈ ਜਿਹੜਾ ਕਿ ਖਾਸ ਅਸੀਂ ਰੂਹ ਕਿਉੜਾ ਬੇਦਮੁਸ਼ਕ ਔਰ ਖਸ ਦੇ ਅਰਕ ਤੋਂ ਕੱਢ ਕੇ ਇਹ ਤਿਆਰ ਕੀਤਾ ਗਿਆ ਅੱਖਾਂ ਵਾਸਤੇ ਵੀ ਇਹ ਠੰਡਾ ਹੈ ਦਿਲ ਵਾਸਤੇ ਵੀ ਚੰਗਾ ਔਰ ਬਹੁਤ ਲਾਜਵਾਬ ਸਵਾਦ ਦੇ ਨਾਲ ਇਹਨੂੰ ਤੁਸੀਂ ਦੁੱਧ ਪਾਣੀ ਸੋਡਾ ਕਿਸੇ ਦੇ ਵਿੱਚ ਵੀ ਤੁਸੀਂ ਆਪਣੇ ਗੈਸਟ ਅੱਗੇ ਸਰਵ ਕਰ ਸਕਦੇ ਹੋ ਔਰ ਰੂਟੀਨ ਦੇ ਵਿੱਚ ਇਹ ਸ਼ਰਬਤ ਸਾਡਾ ਜਿਹੜਾ ਲੋਕ ਬਹੁਤ ਪਸੰਦ ਕਰਦੇ ਨੇ ਪੀਂਦੇ ਨੇ ਮੈਨੂੰ ਦੱਸੋ ਵੀ ਹੋਰ ਅਸੀਂ ਦੱਸ ਰਹੇ ਹੋ ਸ਼ਰਬਤ ਸਟੂ ਦਾ ਸ਼ਰਬਤ ਕਿਹੜਾ ਵਾ ਜਿਹੜਾ ਉਹ ਤੁਸੀਂ ਦੱਸ ਰਹੇ ਵੀ ਬਹੁਤ ਫਾਇਦੇਮੰਦ ਆ ਸਾਡੀ ਬਿਮਾਰੀਆਂ ਨੂੰ ਲੈ ਕੇ ਜਿਹੜਾ ਵਾ ਉਹ ਰਸੋਈ ਦੀ ਕਿਹੜਾ ਹੈ ਸ਼ਹਿਤੂਤ ਦੀ ਬੋਟਲ ਜੀ ਇਹ ਖਾਸ ਸਾਡਾ ਸ਼ਰਬਤ ਸ਼ਹਿਤੂਤ ਬ੍ਰਹਮੀਆ ਜੀ ਦਿਲ ਦਿਮਾਗ ਜਿਗਰ ਮੈਦਾ ਇਹ ਚਾਰਾਂ ਦੀ ਗਰਮੀ ਨੂੰ ਚੁੱਕਦਾ ਈਵਨ ਕਿ ਜਿਨ੍ਹਾਂ ਨੂੰ UTI ਪ੍ਰੋਬਲਮ ਯੂਰੀਨਰੀ ਟ੍ਰੈਕ ਇਨਫੈਕਸ਼ਨ ਯੂਰਿਨ ਦੇ ਨਾਲ ਪਸ ਆਉਂਦੀ ਹੈ ਜੋ ਲੋਕ ਅਸੀਂ ਕੁਛ ਵੀ ਖੁਰਾਕ ਚੰਗੀ ਭਾਵੇਂ ਉਹ ਚੰਗੀ ਇਹ ਸੋਚ ਕੇ ਖਾਂਦੇ ਹਾਂ ਕਿ ਪਨੀਰ ਹੈ ਜਾਂ ਦੁੱਧ ਹੈ ਦਹੀਂ ਹੈ ਜਾਂ ਮਾਸ ਹੈ ਮੀਟ ਹੈ ਜਾਂ ਮੁਰਗਾ ਹੈ ਕੋਈ ਵੀ ਚੀਜ਼ ਇਹ ਸੋਚ ਕੇ ਕਿ ਇਹ ਸਾਡੇ ਸਰੀਰ ਨੂੰ ਤਾਕਤ ਦਿੰਦੀ ਹੈ ਪਰ ਸਾਡਾ ਇੱਕ ਬਹੁਤ ਵੱਡਾ ਵਹਿਮ ਹੈ ਜਿਹੜਾ ਸਾਨੂੰ ਪਤਾ ਹੀ ਨਹੀਂਗਾ ਸਰੀਰ ਨੂੰ ਖੁਰਾਕ ਲੱਗਦੀ ਉਦੋਂ ਹੈ ਜਦੋਂ ਬੋਡੀ ਦੇ ਵਿੱਚ ਆਇਰਨ ਔਰ ਮਿਨਰਲਸ ਦੀ ਜਿੰਨੀ ਦੇਰ ਤੱਕ ਡੈਫੀਸ਼ੈਂਸੀ ਰਹੇਗੀ ਉਨੀ ਦੇਰ ਤੱਕ ਉਹ ਚੰਗੀ ਖੁਰਾਕ ਹੀ ਸਾਨੂੰ ਆਪਣਾ ਕੰਮ ਨਹੀਂ ਦੇਵੇਗੀ ਉਹ ਜੋ ਵੀ ਹੋਏਗਾ ਖੁਰਾਕ ਸਾਡੀ UTI ਦੇ ਥਰੂ ਬਲੈਡਰ ਦੇ ਥਰੂ ਪਿਸ਼ਾਬ ਦੀ ਨਾਲੀ ਥਾਈਂ ਪਸ ਬਣ ਕੇ ਬਾਹਰ ਆਉਂਦੀ ਹੈ ਇਹ ਉਹ ਸ਼ਰਬਤ ਖਾਸ ਹੈਗਾ ਜਿਹੜਾ ਸਾਡੀ ਖੁਰਾਕ ਨੂੰ ਅੰਦਰ ਸਟੋਰ ਵੀ ਕਰਦਾ ਸਾਡੀ ਵਿਟਾਮਿਨ ਡੀ ਕੈਲਸ਼ੀਅਮ ਪ੍ਰੋਟੀਨ ਉਹ ਹਰ ਨਿਊਟ੍ਰੇਸ਼ਨ ਬੋਡੀ ਦੇ ਵਿੱਚ ਅੰਦਰ ਜਮ੍ਹਾਂ ਰੱਖਦਾ ਜਿਹਦੇ ਨਾਲ ਸਾਨੂੰ ਇਹਨੂੰ ਪੀਣ ਦੌਰਾਨ ਇੱਕ ਹਫ਼ਤੇ ਦੇ ਵਿੱਚ ਮਹਿਸੂਸ ਹੁੰਦਾ ਕਿ ਸਾਡੀ ਹੀ ਖੁਰਾਕ ਸਾਨੂੰ ਖਾਧੀ ਹੋਈ ਲੱਗ ਰਹੀ ਹੈ ਜਿਹਦੇ ਨਾਲ ਸਾਨੂੰ ਇਮਿਊਨਿਟੀ ਵੀ ਪੂਰੀ ਬੂਸਟ ਹੋ ਰਹੀ ਹੈ ਹੁਣ ਆਮ ਅਸੀਂ ਲੋਕ ਬਹੁਤ ਜ਼ਿਆਦਾ ਸੁਣੀ ਕਈ ਗੱਲ ਨੂੰ ਵਿਸ਼ਵਾਸ ਕਰਦੇ ਹੋਏ ਕਿ ਇਮਿਊਨਿਟੀ ਕਾੜੇ ਪੀਣ ਦੇ ਨਾਲ ਸਾਡੀ ਇਮਿਊਨਿਟੀ ਸਟਰੋਂਗ ਹੋਏਗੀ ਨੋ ਡਾਊਟ ਕਿ ਇਮਿਊਨਿਟੀ ਕਾੜੇ ਬਹੁਤ ਚੰਗੇ ਨੇ ਪਰ ਜੇ ਸਾਨੂੰ ਸਮਝ ਹੀ ਨਹੀਂ ਹੋਏਗੀ ਕਿ ਅਸੀਂ ਉਹ ਇਮਿਊਨਿਟੀ ਕਾੜੇ ਨੂੰ ਵਰਤਣਾ ਕਿੱਦਾਂ ਕਿ ਉਲਟਾ ਉਹ ਸਾਨੂੰ ਫਾਇਦਾ ਦੇਣ ਦੀ ਬਜਾਏ ਨੁਕਸਾਨ ਨਾ ਕਰਨ ਹੁਣ ਇਮਿਊਨਿਟੀ ਕਾੜੇ ਪੀ ਪੀ ਕੇ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਵੀ ਕਰੋਨਾ ਹੋਣਾ ਉਲਟਾ ਹੋ ਰਿਹਾ ਕਿਉਂ ਹੋ ਰਿਹਾ ਉਹਦਾ ਕਾਰਨ ਕਿਉਂ ਹੈਗਾ ਜਿਨ੍ਹਾਂ ਨੂੰ ਇਮਿਊਨਿਟੀ ਕਾੜਾ ਪੀਣਾ ਉਹ ਪੀਣ ਪਰ ਦਿਨ ਦੇ ਵਿੱਚ 8 ਤੋਂ 10 ਗਲਾਸ ਤੱਕ ਘੱਟੋ ਘੱਟ ਪਾਣੀ ਦੀ ਵਰਤੋਂ ਜ਼ਰੂਰ ਕਰਨ ਤਾਂ ਕਿ ਉਹ ਇਮਿਊਨਿਟੀ ਕਾੜਾ ਅੰਦਰ ਸਟੋਰ ਕਰੇ ਉਹਦੇ ਨਿਊਟ੍ਰੀਸ਼ਨ ਸਾਨੂੰ ਬਲੱਡ ਦੇ ਵਿੱਚ ਸਕ੍ਰੀਟ ਹੋਣ ਨਾ ਕਿ ਉਲਟਾ ਗਰਮੀ ਪਾ ਕੇ ਸਾਡੀ ਜਿਹੜੀ ਸਰੀਰ ਦੀ ਸਾਹ ਸਤਿਆ ਹੈ ਵੀ ਉਹਨੂੰ ਵੀ ਬਾਹਰ ਕੱਢਣ ਉਹ ਕੰਮ ਆਪਾਂ ਨਾ ਕਰੀ ਤਾਂ ਬੈਟਰ ਹੈ ਉਹਦੇ ਵਾਸਤੇ ਮੈਂ ਸਭ ਨੂੰ ਇੱਕ ਹੈ ਪ੍ਰਚਾਰ ਵਿੱਚ ਇਹ ਦੱਸ ਰਿਹਾ ਵਾਂ ਕਿ ਕੋਸ਼ਿਸ਼ ਕਰੋ ਇਮਿਊਨਿਟੀ ਕਾੜੇ ਗਲੋ ਤੋਂ ਬਣੇ ਹੋਣ ਚਾਹੇ ਕੋਈ ਐਲੋਪੈਥਿਕ ਸੋਰਸ ਹੋਵੇ ਕੋਈ ਵੀ ਹੋਵੇ ਜ਼ਰੂਰ ਵਰਤੋਂ ਕਰੋ ਸਾਡੀ ਬੋਡੀ ਲਈ ਉਹ ਜ਼ਰੂਰੀ ਨੇ ਪਰ ਉਸ ਦੌਰਾਨ 8 ਤੋਂ 10 ਗਲਾਸ ਤੱਕ ਦਿਨ 'ਚ ਪਾਣੀ ਦਾ ਇਨਟੇਕ ਹੋਣਾ ਬਹੁਤ ਜ਼ਰੂਰੀ ਹੈ ਪਾਣੀ ਨੂੰ ਲੈ ਕੇ ਮੈਂ ਇੱਕ ਖਾਸ ਹਦਾਇਤ ਸਾਰੀ ਆਪਣਾ ਕੰਪਲੀਟ ਸੰਸਾਰ ਨੂੰ ਕਹਿ ਸਕਦੇ ਹਾਂ ਆਪਾਂ ਦੇ ਸਕਦੇ ਹਾਂ ਪਾਣੀ ਨੂੰ ਮੋਟਰ ਦਾ ਨਲਕੇ ਦਾ ਸਰਕਾਰੀ ਜਿਹੜਾ ਵੀ ਹੈ ਉਸਦਾ TDS ਲੈਵਲ ਚੈੱਕ ਕਰਕੇ ਪੀਤਾ ਜਾਵੇ ਲੇਕਿਨ ਕੋਸ਼ਿਸ਼ ਕਰੋ ਜੇ ਅਗਰ RO ਦਾ ਪਾਣੀ ਮੂੰਹ ਨੂੰ ਚੜਿਆ ਹੈ ਤਾਂ ਉਸ ਪਾਣੀ ਨੂੰ 12 ਘੰਟੇ ਪਹਿਲੇ ਘੜੇ 'ਚ ਪਾ ਲਓ ਕਿਉਂਕਿ ਲੋ ਮਿਨਰਲ ਵਾਟਰ ਸਾਡੀ ਬੋਡੀ ਦੀ ਰਜਿਸਟੈਂਸ ਨਹੀਂ ਬਣਨ ਦੇਗਾ ਅਸੀਂ ਜੋ ਕੁਛ ਵੀ ਖਾਵਾਂਗੇ ਸਾਡੇ ਸਰੀਰ ਨੂੰ ਨਹੀਂ ਲੱਗ ਪਾਏਗਾ ਸਭ ਤੋਂ ਪਹਿਲਾਂ ਕਹਿੰਦੇ ਆ ਨਾ ਬਿਲਡਿੰਗ ਖੜੀ ਕਰਨੀ ਹੈ ਅਤੇ ਨੀਂਹ ਦਾ ਹੋਣਾ ਬਹੁਤ ਜ਼ਰੂਰੀ ਹੈ ਉਸ ਨੀਂਹ ਦਾ ਹੋਣਾ ਜ਼ਰੂਰੀ ਕਰਨਾ ਤਾਂ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਪਾਣੀ ਜਿਹੜਾ ਕਿ ਮਟਕੇ ਦਾ ਪੀਤਾ ਜਾਵੇ ਤਾਂ ਬਹੁਤ ਵਧੀਆ ਰਹੇਗਾ ਉਸ ਤੋਂ ਬਾਅਦ ਖਾਲੀ ਪੇਟ ਉੱਡਦੇ ਹਾਂ ਸਰ ਦੋ ਚੀਜ਼ਾਂ ਐਨ ਐਪਲ ਅ ਡੇ ਕੀਪਸ ਡਾਕਟਰ ਅਵੇ ਸਿਆਣੇ ਦਾ ਕਿਆ ਅਤੇ ਓਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਦਿਨ ਦੀ ਸ਼ੁਰੂਆਤ ਜਿਹੜਾ ਇਨਸਾਨ ਹੈ ਦੋ ਚੀਜ਼ਾਂ ਤੋਂ ਕਰੇਗਾ ਉਹ ਮੈਂ ਇੰਨਾ ਗਰੰਟੀ ਨਾਲ ਕਹਿ ਸਕਦਾ ਆਪਣਾ ਬੁਢਾਪਾ ਸੋਹਣਾ ਕੱਟ ਲਏਗਾ ਜਿਹਦੇ ਵਿੱਚੋਂ ਮੈਂ ਸਭ ਨੂੰ ਇਹ ਕਹਾਂਗਾ ਕਿ ਕੋਸ਼ਿਸ਼ ਕਰੋ ਰਾਤ ਨੂੰ ਜਿੰਨਾ ਹੋ ਸਕੇ ਘੱਟ ਤੋਂ ਘੱਟ ਖਾਣਾ ਖਾਧਾ ਜਾਵੇ ਇਹ ਨਹੀਂ ਆਪਾਂ ਕਹਿੰਦੇ ਕਿ ਆਪਾਂ ਖੁਰਾਕ ਨਾ ਖਾਈਏ 7 ਵਜੇ ਤੋਂ ਬਾਅਦ ਸੂਰਜ ਢਲਣ ਤੋਂ ਬਾਅਦ ਹੈਵੀ ਮੀਲਸ ਨਾ ਖਾਧੇ ਜਾਣ ਇਹ ਨਹੀਂ ਕਿ ਆਪਾਂ ਭੁੱਖੇ ਸੋਣਾ ਫਰੂਟ ਖਾ ਲਓ ਸਲਾਦ ਖਾ ਲਓ ਖੁੱਲ੍ਹੀ ਸਬਜ਼ੀ ਖਾ ਲਓ ਚਾਹੇ ਉਬਲੀਆਂ ਸਬਜ਼ੀਆਂ ਦਾ ਸੂਪ ਪੀ ਲਓ ਪੇਟ ਭਰ ਕੇ ਖਾਓ ਲੇਕਿਨ ਇਹਨਾਂ ਚੀਜ਼ਾਂ 'ਚੋਂ ਲੇਕਿਨ ਅੰਨ ਅਤੇ ਰਾਤ ਨੂੰ ਭਾਰਾ ਖਾਣੇ ਦੀ ਵਰਤੋਂ ਨਾ ਕੀਤੀ ਜਾਵੇ ਸਵੇਰੇ ਉੱਠਦਿਆਂ ਸਾਰ ਬਿਨਾਂ ਚੂਲੀ ਕੀਤਿਆਂ ਪਹਿਲਾਂ 1 ਗਲਾਸ ਪਾਣੀ ਪੀਓ ਔਰ ਉਸ ਤੋਂ ਬਾਅਦ 5 ਗਿਰੀਆਂ ਬਦਾਮ ਦੀਆਂ ਜਿਹੜੀਆਂ ਗੁਰਬੰਦੀ ਪਸ਼ੋਰੀ ਗਿਰੀ ਜਿਹਦਾ ਬਹੁਤ ਫਾਇਦਾ ਹੈ ਜਿਹੜੀ ਅੱਖਾਂ ਅਤੇ ਦਿਮਾਗ ਅਤੇ ਸਾਡੀ ਨਸਾਂ ਵਾਸਤੇ ਬਹੁਤ ਫਾਇਦਾ ਦੇਣਗੀਆਂ ਉਸ ਨੂੰ ਰਾਤ ਨੂੰ ਭਿਗੋ ਕੇ ਸਵੇਰੇ ਛਿਲਕਾ ਉਤਾਰ ਕੇ ਰੋਜ਼ਾਨਾ ਵਰਤੋਂ ਕਰੋ ਉਸ ਤੋਂ ਬਾਅਦ ਖਾਲੀ ਪੇਟ ਆਮਲਾ ਜਾਂ ਬਿੱਲ ਜਾਂ ਐਪਲ ਜੇ ਕਿਸੇ ਵੀ ਫੋਮ ਦੇ ਵਿੱਚ ਭਾਵੇਂ ਉਹ ਕੱਚਾ ਜੂਸ ਫੋਮ 'ਚ ਹੈ ਭਾਵੇਂ ਉਹ ਫਰੂਟ ਫੋਮ 'ਚ ਹੈ ਭਾਵੇਂ ਉਹ ਮੁਰੱਬੇ ਦੀ ਸ਼ਕਲ 'ਚ ਹੈ ਜ਼ਰੂਰ ਖਾਧਾ ਜਾਵੇ ਗੱਲ ਕਰੀਏ ਪ੍ਰਿੰਸ ਜੀ ਤੁਸੀਂ ਗੱਲ ਕਰ ਰਹੇ ਹੋ ਸ਼ਰਬਤਾਂ ਦੀ ਉੱਥੇ ਜਿਹੜੇ ਕਈ ਕਹਿ ਰਹੇ ਵੀ ਲੋਕਾਂ ਨੇ ਜਿਵੇਂ ਬੱਚਿਆਂ ਦੀ ਗਰੋਥ ਨਹੀਂ ਵੱਧਦੀ ਬੱਚਿਆਂ ਦੀ ਗਰੋਥ ਵਾਸਤੇ ਕਿਹੜਾ ਸ਼ਰਬਤ ਹੈਗਾ ਜਿਹੜਾ ਉਹਨਾਂ ਨੂੰ ਬੈਨੀਫਿਟ ਦੇਗਾ ਬੱਚਿਆਂ ਦੀ ਗਰੋਥ ਵਾਸਤੇ ਵੀ ਸਰ ਮੈਂ ਇਹੀ ਸ਼ਰਬਤ ਪ੍ਰਮੋਟ ਆਪਣਾ ਕਰਦਾ ਉਹਦਾ ਰੀਜ਼ਨ ਇਹ ਹੈ ਕਿ ਸ਼ਹਿਤੂਤ ਬ੍ਰਹਮੀ ਮੈਂ ਇੱਕ ਸ਼ਰਬਤ ਇਸ ਕਰਕੇ ਬਾਰ ਬਾਰ ਕਹਿਣਾ ਚਾਹੁੰਦਾ
ਇਹ ਸ਼ਰਬਤ ਦਾ ਕੰਮ ਇਹ ਨਹੀਂ ਹੈ ਕਿ ਉਸ ਬੋਡੀ ਨੂੰ ਇਹਨੇ ਬਿਲਡ ਕਰਨਾ ਹੈ, ਜਿਹੜੀ ਆਪਾਂ ਖੁਰਾਕ ਖਾ ਰਹੇ ਹਾਂ ਉਹਦੀ ਅੰਦਰ ਦੀ ਨਿਊਟ੍ਰੀਸ਼ਨ ਵੈਲਿਊ ਨੂੰ ਇਹਨੇ ਅਨੂੰ ਸਟੋਰ ਕਰਨਾ ਹੈ। ਜਿੱਦਾਂ 10 ਗਲਾਸ ਪਾਣੀ ਆਪਾਂ ਪੀ ਕੇ ਅੰਦਰ ਦੇ ਮਿਨਰਲ ਪੂਰੇ ਕਰਦੇ ਹੋਏ ਹਰ ਪੋਸ਼ਣ ਅੰਦਰ ਆਪਣੇ ਸਟੋਰ ਕਰਨਾ, ਇਸੇ ਤਰ੍ਹਾਂ ਦਿਹਾੜੀ ਦੇ 2 ਗਲਾਸ ਸ਼ਰਬਤ 10 ਗਲਾਸ ਪਾਣੀ ਪੀਣ ਦੇ ਬਰਾਬਰ ਕੰਮ ਕਰਦਾ, ਤਾਂ ਕਿ ਸਾਡੀ ਚੰਗੀ ਖੁਰਾਕ ਸਾਨੂੰ ਲੱਗੇ। ਹੁਣ ਸਵਾਲ ਇੱਥੇ ਆਉਂਦਾ, ਅਸੀਂ ਉੱਥੇ ਸਾਡੇ ਸ਼ਰਬਤ ਕੀ ਕਰ ਲੈਣਗੇ, ਸਾਡੀਆਂ ਦੱਸੀਆਂ ਹਦਾਇਤਾਂ ਕੀ ਕਰ ਲੈਣਗੀਆਂ, ਜੇ ਅਸੀਂ ਬਰਗਰ ਪੀਜੇ ਪੂੜੀਆਂ ਕੁਲਚੇ ਹੀ ਖਾਣੇ ਆ। ਤਾਂ ਸਭ ਤੋਂ ਪਹਿਲਾਂ ਪੋਸ਼ਣ, ਥੋੜ੍ਹਾ ਖਾਓ, ਬਹੁਤਾ ਖਾਓ, ਹਰ ਚੀਜ਼ ਓਕੇਜ਼ਨਲੀ ਖਾਓ, ਪਰ ਕੋਸ਼ਿਸ਼ ਕਰੀਏ ਆਪਾਂ ਭੋਜਨ ਚੰਗਾ ਖਵਾਈਏ, ਸਵੱਛ ਖਾਈਏ। ਪੈਸਟੀਸਾਈਡ ਫੂਡ ਨੇ ਸਾਡਾ ਸਰੀਰਾਂ ਨੂੰ ਬਹੁਤ ਖਰਾਬ ਕੀਤਾ। ਅੱਜ ਦੀ ਪੀੜ੍ਹੀ ਦੇ ਵਿੱਚ ਸਾਡੇ ਵੱਡੇ ਸਾਡੇ ਨਾਲੋਂ ਜ਼ਿਆਦਾ ਮਜ਼ਬੂਤ ਨੇ, ਸਾਡੇ ਜਵਾਕ ਸਾਡੇ ਨਾਲੋਂ ਜ਼ਿਆਦਾ ਮਾੜੇ ਨੇ। ਦਾ ਕਾਰਨ ਕੀ ਹੈ? ਗਲਤ ਖਾਣ ਪਾਣ। ਗਲਤ ਖਾਣ ਪਾਣ ਨੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਦਿੱਤਾ। ਇਹ ਸ਼ਰਬਤ ਉਹਨਾਂ ਵਾਸਤੇ ਖਾਸ ਨੇ ਜਿਨ੍ਹਾਂ ਨੇ ਚੰਗਾ ਪੋਸ਼ਣ ਖਾਣ ਦੇ ਬਾਵਜੂਦ ਦੇਖ ਰਹੇ ਨੇ ਕਿ ਸਾਨੂੰ ਨਹੀਂ ਲੱਗ ਰਿਹਾ। ਤਾਂ ਮੈਂ ਦਾਅਵੇ ਨਾਲ ਕਹਿੰਦਾ, ਉਸ ਬੰਦੇ ਨੂੰ ਇੱਕ ਹਫ਼ਤੇ ਬਾਅਦ ਪੁੱਛਿਆ ਜਾਵੇ ਕਿ ਦੱਸਿਆ ਜਾਵੇ ਕਿ ਉਹਦੇ ਸਰੀਰ ਨੂੰ ਐਨਰਜੀ ਮਿਲੀ, ਕਿ ਉਹ ਜੋ ਖਾ ਰਿਹਾ ਉਹਨੂੰ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਅੱਜ ਕੱਲ੍ਹ ਲੋਕਾਂ ਨੂੰ ਲੀਵਰ ਦੀ ਬੜੀ ਪ੍ਰੋਬਲਮ ਆ ਰਹੀ ਹੈ, ਲੋਕਾਂ ਦੇ ਲੀਵਰ ਜਿਹੜੇ ਜ਼ਿਆਦਾ ਖਰਾਬ ਹੋ ਰਹੇ ਨੇ, ਕੀ ਕਾਰਨ ਕੀ ਲੀਵਰ ਖਰਾਬ ਹੁੰਦਾ, ਅਤੇ ਲੀਵਰ ਵਾਸਤੇ ਸਾਡੇ ਵਾਸਤੇ ਕਿਹੜਾ ਤੁਹਾਡੇ ਕੋਲ ਜਿਹੜਾ ਸ਼ਰਬਤ ਜਿਹੜਾ ਬੈਸਟ ਆ? ਕਿਉਂਕਿ ਅਸੀਂ ਦੇਖਦੇ ਹਾਂ ਵੀ 100 ਚੋਂ 95% ਲੋਕਾਂ ਦੇ ਲੀਵਰ ਦੀ ਪ੍ਰੋਬਲਮ ਹੁੰਦੀ ਲੋਕਾਂ ਨੂੰ। ਬਿਲਕੁਲ ਜੀ। ਕੀ ਕਾਰਨ ਕੀ ਹੁੰਦਾ ਅਤੇ ਲੀਵਰ ਦੀ ਦਵਾਈ ਵਾਸਤੇ ਕਿਹੜਾ ਟੋਨਿਕ ਵਧੀਆ ਵਾ? ਲੀਵਰ ਦੀ ਦਵਾਈ ਦੇ ਵਿੱਚ ਸਾਡਾ ਸਭ ਤੋਂ ਖਾਸ ਸ਼ਰਬਤ ਹੈ ਕਾਸ਼ਨੀ ਦਾ। ਇਹ ਰਿਹਾ ਜੀ, ਲੀਵਰ ਦੇ ਵਿੱਚ ਕਾਸ਼ਨ ਦਾ ਸ਼ਰਬਤ ਸਾਡਾ ਸਭ ਤੋਂ ਉੱਤਮ ਹੈ। ਲੀਵਰ ਦੇ ਵਿੱਚ ਕਾਸ਼ਨ ਦਾ ਸ਼ਰਬਤ ਦੇ ਯੂਜ਼ ਦੇ ਨਾਲ ਨਾਲ ਮੈਂ ਕੁਝ 2-4 ਪ੍ਰੀਕੋਸ਼ਨਸ ਜ਼ਰੂਰ ਮੈਂ ਐਡਵਾਈਸ ਦਿਆਂਗਾ ਸਭ ਨੂੰ। ਨਮਕ ਨੂੰ ਕੱਚਾ ਜਿਹੜਾ ਅਸੀਂ ਉੱਪਰੋਂ ਦੀ ਸਪਰੈਡ ਕਰਦੇ ਹਾਂ, ਧੂੜ ਲੈਂਦੇ ਹਾਂ, ਕਿਸੇ ਵੀ ਚੀਜ਼ 'ਚ ਪਾ ਕੇ ਨਾ ਖਾਓ। ਕਾਰਨ ਇਹ ਆ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਨੂੰ, ਇੱਕ ਬੱਚੇ ਨੂੰ, ਇੱਕ ਸਿਆਣੇ ਨੂੰ, ਜਵਾਕ ਨੂੰ, ਬੱਚਿਆਂ ਨੂੰ, ਹਰ ਇੱਕ ਨੂੰ ਯੂਰਿਕ ਐਸਿਡ, ਸ਼ੂਗਰ, ਇੱਥੋਂ ਤੱਕ ਕਿ ਇਤਨੀ ਕੁ ਪੇਨ ਕਿਲਰਸ ਖਾ ਖਾ ਕੇ ਡਾਇਲਸਿਸ ਦੀ ਨੌਬਤ ਆ ਚੁੱਕੀ ਹੈ। ਦਾ ਕਾਰਨ ਕੀ ਹੈ? ਜਿਹੜੇ ਬਹੁਤ ਜ਼ਿਆਦਾ ਧੂੜ ਧੂੜ ਕੇ ਲੂਣ ਉੱਤੋਂ ਦੀ ਪਾਉਂਦੇ ਨੇ। ਮੈਂ ਇਹ ਕਹਿੰਦਾ ਤਾਂ ਨਹੀਂ ਚੰਗਾ ਲੱਗਦਾ ਕਿ ਅਸੀਂ ਕੋਈ ਚੀਜ਼ ਨੂੰ ਇੰਜੋਏ ਕਰੀਏ ਜਾਂ ਨਾ ਕਰੀਏ, ਚਾਹੇ ਉਹ ਚਿਪਸ ਹੈ, ਭੁਜੀਏ ਹੈ ਜਾਂ ਕੁਛ ਵੀ ਹੈ। ਕਾਰਨ ਇਹ ਆ ਕਿ ਚਲੋ ਕੰਪਨੀਆਂ ਆਪਣੇ ਲੈਵਲ ਦੀਆਂ ਚੀਜ਼ਾਂ ਭਰਾਉਂਦੀਆਂ ਜ਼ਰੂਰ ਹੈ, ਉਹ ਇੱਕ ਬਿਜ਼ਨਸ ਵੀ ਹੈ ਬੜੇ ਅੱਛੇ ਪੱਧਰ 'ਤੇ, ਬਟ ਮੈਂ ਫਿਰ ਵੀ ਕਹਾਂਗਾ ਆਪਣੇ ਸਰੀਰ ਨੂੰ ਲੈ ਕੇ ਇਤਨੀ ਕੁ ਅਵੇਅਰਨੈਸ ਸਾਨੂੰ ਚਾਹੀਦੀ ਹੈ। ਤੁਸੀਂ ਚਿਪਸ ਖਾਣੇ ਹੈ, ਘਰ ਬਣਾ ਕੇ ਆਲੂ ਦੇ ਬਣਾ ਸਕਦੇ ਹੋ, ਲੇਕਿਨ ਉਹਦੇ ਉੱਤੇ ਨਮਕ ਨਾ ਪਾਓ। ਨਮਕ ਕੰਪਲੀਟ ਸਾਡੀ ਬੋਡੀ ਦਾ ਲੀਵਰ ਨੂੰ ਸਭ ਤੋਂ ਪਹਿਲਾਂ ਡੈਮੇਜ ਕਰਦਾ। ਉਹ ਦਾਰੂ ਨਾਲੋਂ ਵੀ ਮਾੜਾ ਹੈ, ਜਿਹੜਾ ਕਿ ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਮੈਂ ਦੱਸ ਸਕਦਾ, ਇੱਕ ਨਾਲੀ ਹੈ, ਅਗਰ ਅਸੀਂ ਉਹਨੂੰ ਬੰਦ ਕਰ ਦਿਆਂਗੇ ਤਾਂ ਉਹ ਪਾਣੀ ਬਾਹਰ ਤਾਂ ਜਾਏਗਾ ਨਹੀਂ, ਉਹ ਵਾਪਸ ਫਲੋ ਮਾਰੇਗਾ। ਨਮਕ ਦਾ ਕੰਮ ਹੈ ਸਾਡੇ ਅੰਦਰ ਦੇ ਸੋਤਰਾਂ ਨੂੰ ਜਾ ਕੇ ਸੋਜ ਪਾਉਣਾ, ਡੱਕੇ ਲਗਾਉਣਾ, ਜਿਹਦੇ ਕਰਕੇ ਸਾਡੀ ਹੀ ਖੁਰਾਕ ਸਾਨੂੰ ਅੰਦਰ ਐਸਿਡ ਬਣਾ ਕੇ ਯੂਰਿਕ ਐਸਿਡ ਦਾ ਰੂਪ ਧਾਰਨ ਕਰਦੀ ਹੈ, ESR ਲੈਵਲ ਵਧਾਉਂਦੀ ਹੈ, ਐਰਥਰਾਈਟਸ ਵਧਾਉਂਦੀ ਹੈ, ਔਰ ਬੱਚਿਆਂ ਕੁਚਿਆਂ ਅਸੀਂ ਜਦੋਂ ਜਾ ਕੇ ਸਹੀ ਪ੍ਰੀਕੋਸ਼ਨਸ ਨੂੰ ਫੋਲੋ ਨਹੀਂ ਕਰਦੇ, ਉਹੀ ਚੰਗੀਆਂ ਦਵਾਈਆਂ ਜਿਹੜੀਆਂ ਸਰੀਰ ਨੂੰ ਫਾਇਦਾ ਦੇਣ ਦਾ ਕੰਮ ਕਰਦੀਆਂ, ਉਹੀ ਦਵਾਈਆਂ ਉਲਟਾ ਸਾਈਡ ਇਫੈਕਟ ਦੇ ਦਿੰਦੀਆਂ, ਜਿਹਦੇ ਪਿੱਛੇ ਸਭ ਤੋਂ ਵੱਡੀ ਵਜ੍ਹਾ ਹੈਗੀ ਹੈ ਲੂਣ ਕੱਚਾ ਜਿਹੜਾ ਅਸੀਂ ਉੱਪਰੋਂ ਦੀ ਧੂੜ ਕੇ ਪਾ ਕੇ ਖਾਂਦੇ ਹਾਂ। ਔਰ ਖਾਸ ਦੂਸਰੀ ਹਦਾਇਤ, ਖੰਡ ਕੱਚੀ। ਖੰਡ ਕੱਚੀ ਆਪਾਂ ਦੋ ਹੀ ਕਾਰਨਾਂ ਦੇ ਵਿੱਚ ਵਰਤ ਸਕਦੇ ਹਾਂ ਜਿਹੜੀਆਂ ਸਾਡੇ ਲਈ ਬਹੁਤ ਵਧੀਆ ਹੈ, ਜਾਂ ਤਾਂ ਉਸਨੂੰ ਚਾਸ਼ਨੀ ਬਣਾ ਕੇ ਵਰਤਿਆ ਜਾਵੇ ਜਾਂ ਉਹਨੂੰ ਧਾਗੇ ਲਈ ਮਿਸ਼ਰੀ ਦੀ ਵਰਤੋਂ ਕੀਤੀ ਜਾਵੇ। ਗੱਲ ਕਰੀਏ ਪ੍ਰਿੰਸੀ, ਇਹ ਵਰਤਣਾ ਕਿੰਨਾ ਕੀ ਕੁਆਂਟੀਟੀ ਹੁੰਦਾ ਵਾ ਅਤੇ ਕਿੰਨੇ ਚਿਰ ਬਾਅਦ ਜਿਹੜਾ ਲੋਕਾਂ ਨੂੰ ਫਾਇਦਾ ਹੋ ਜੂਗਾ ਇਸ ਵਰਤਣ ਨਾਲ? ਲੀਵਰ 3 ਦਿਨ ਦੇ ਵਿੱਚ ਸ਼ਰਬਤ 2 ਟਾਈਮ ਪੀਣ ਦੇ ਨਾਲ, ਜਿੰਨੀ ਵੀ ਲੀਵਰ 'ਚ ਗਰਮੀ ਹੋਵੇ, ਲੀਵਰ ਦਾ SGOT SGPT ਲੈਵਲ ਵਧਿਆ ਹੋਵੇ, ਲੀਵਰ ਫੈਟੀ ਹੋਵੇ, ਲੈਵਲ 'ਚ ਆਉਣਾ ਸ਼ੁਰੂ ਹੋ ਜਾਏਗਾ। ਬਟ ਪ੍ਰੀਕੋਸ਼ਨ ਔਰ ਐਡਵਾਈਜ਼ ਵਿਲ ਬੀ ਮਸਟ, ਅਸੀਂ ਖੁਦ ਰਿਕਮੈਂਡ ਕਰਦੇ ਹਾਂ, ਜਿੱਦਾਂ ਦੀ ਮਰਜ਼ ਹੋਵੇ ਉਸ ਹਿਸਾਬ ਦੇ ਨਾਲ ਆਪਾਂ, ਇੱਥੋਂ ਤੱਕ ਕਿ ਚਲੋ ਇਹ ਕਹਿ ਸਕਦੇ ਹਾਂ ਕਿ ਪੇਟ ਦੀ ਕੰਡੀਸ਼ਨਸ ਦੇ ਵਿੱਚ ਆਪਾਂ ਬਿਨਾਂ ਦਵਾਈਆਂ ਤੋਂ, ਬਿਨਾਂ ਰਿਪੋਰਟਾਂ ਤੋਂ ਦੇਖ ਕੇ ਦੱਸ ਦਿੰਦੇ ਹਾਂ ਕਿ ਉਹ ਬੋਡੀ ਦੇ ਅੰਦਰ ਕੀ ਉਹਦੇ ਪੋਜੀਸ਼ਨ ਹੈ, ਉਹਦੇ ਕੋਲੈਸਟਰੋਲ ਲੈਵਲ ਕਿਸ ਲੈਵਲ ਤੱਕ ਹੈ, ਉਹਦਾ ਵਿਟਾਮਿਨ ਡੀ ਲੈਵਲ ਕਿੰਨਾ ਹੈ, ਵੱਧ ਹੈ ਕਿ ਘੱਟ ਹੈ। ਸੋ ਕਾਰਨ ਕੀ ਹੁੰਦਾ? ਸਾਡਾ ਗਲਤ ਖਾਣ ਪਾਣ। ਗੱਲ ਕਰੀਏ ਪ੍ਰਿੰਸ ਜੀ, ਲੋਕਾਂ 'ਚ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਭੱਗ ਦੌੜ ਮੱਚੀ ਹੁੰਦੀ ਹੈ, ਸੋਹਣੇ ਬਣਦੇ, ਅਸੀਂ ਦੇਖਦੇ ਹਾਂ ਜਿਹੜਾ ਵੀ ਕਿਸੇ ਦੀ ਐਡ ਚੱਲਦੀ ਆ, ਸਾਬਣ ਦੀ ਐਡ ਚੱਲਦੀ, ਚਾਹੇ ਕਰੀਮ ਦੀ ਐਡ ਚੱਲਦੀ ਹੈ, ਸਾਡੀਆਂ ਭੈਣਾਂ ਸਾਡੇ ਬੱਚੇ ਜਿਹੜੇ ਉਹ ਐਡ ਜਿਹੜੀ ਕੋਸ਼ਿਸ਼ ਕਰਦੇ ਨੇ ਇਹਨੂੰ ਲੈਣ ਨੂੰ, ਕਿ ਲੱਗਦਾ ਵੀ ਤੁਹਾਡੇ ਕੋਈ ਸ਼ਰਬਤ ਜਿਹੜਾ ਹੈਗਾ ਜਿਹਦੇ ਨਾਲ ਸਾਡੇ ਦਾ ਸਰੀਰ ਵਿੱਚ ਜਿਹੜੀ ਆ ਮਾੜੀ ਜਿਹੜੀ ਕਰੋਟੀ ਘੱਟ ਜਾਵੇ ਅਤੇ ਸਾਡਾ ਚਿਹਰਾ ਜਿਹੜਾ ਵਧੀਆ ਰੱਖ ਕੇ ਸਾਹਮਣੇ ਆਵੇ? ਬਿਲਕੁਲ ਵੀਰ ਜੀ, ਜਦੋਂ ਅਸੀਂ ਚੰਗਾ ਪੋਸ਼ਣ ਖਾਵਾਂਗੇ ਤਾਂ ਉਹ ਸਾਡੇ ਚਿਹਰੇ ਦੇ ਉੱਤੇ ਇੱਕ ਅਲੱਗ ਸਾ ਓਜ ਦੇਗਾ। ਮੈਂ ਫਿਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਜੇ ਅਸੀਂ ਕੋਈ ਵੀ ਐਸੀ ਚੀਜ਼ ਆਪਣੇ ਸਰੀਰ ਦੇ ਅਕੋਰਡਿੰਗਲੀ ਡਾਇਗਨੋਸ ਕਰਕੇ ਕਿਸੇ ਨੂੰ ਰਿਕਮੈਂਡ ਕਰਦੇ ਹਾਂ, ਤਾਂ ਮੈਂ ਸ਼ਰਤੀਆ ਕਹਿੰਦਾ ਕਿ ਉਹਦੇ ਚਿਹਰੇ ਦੇ ਉੱਤੇ ਇੱਕ ਹਫ਼ਤੇ ਵਿੱਚ ਗਲੋ ਵੀ ਆਏਗਾ, ਉਹਦੀ ਖਾਧੀ ਹੀ ਖੁਰਾਕ ਉਹਨੂੰ ਨਜ਼ਰ ਆਏਗੀ ਕਿ ਉਹਨੂੰ ਲੱਗਣਾ ਸ਼ੁਰੂ ਹੋ ਗਈ ਹੈ। ਉਹ ਸ਼ਰਬਤਾਂ ਦੇ ਵਿੱਚੋਂ ਖਾਸ ਜਿਵੇਂ ਕਿ ਕਿਸੇ ਨੂੰ ਸੰਗ੍ਰਹਿਣੀ ਹੁੰਦੀ ਹੈ, ਪੇਟ ਖਰਾਬ ਰਹਿੰਦਾ, ਕੁਝ ਖਾਂਦਿਆਂ ਪੇਟ ਅਤਿਸਾਰ ਹੋ ਜਾਂਦਾ, ਵੀਟ ਐਲਰਜੀ ਹੁੰਦੀ ਹੈ, ਮੈਂ ਵੀਟ ਐਲਰਜੀ ਤੱਕ ਦੀ ਗਰੰਟੀ ਨਾਲ ਸ਼ਰਤੀਆ ਇੱਕ ਮੇਰੇ ਕੋਲ ਇਲਾਜ ਹੈ ਜਿਹਦੇ ਵਿੱਚ ਕੋਈ ਦਵਾਈ ਨਹੀਂ, ਇੱਕ ਸ਼ਰਬਤ ਸਾਡਾ ਖਾਸ ਬਿਲ
चारे तुखम एक स्पैशल सीड्स तैयार करते हैं जिहड़ी ऑरगैनिक चीज़ है। इस दे विच तुखम रियां, बारतांग, तुख मलंगा और साबत इसकबुल एक ऐसे सीड्स ने जिहड़ी पेट की हर तरह की समस्या नू, मैदे की कमजोरी नू, मैदा आपां स्टमक नू कहिंदे आ, इंटेस्टाइन नू अंदरों मजबूत करदा है और गारंटी विद इन 7 डेज़ के अंदर अंदर कस्टमर नू, पेशेंट नू इंप्रूवमेंट मिलनी शुरू हो जाती है जिहड़ा कि उहदा वीट एलर्जी विच बहुत सहयोगी है। गरंटी नाल कह सकते हैं कि उहनू अन्न पचना शुरू हो जाएगा। जिहड़ा रिपोर्टां दे विच IgE लैवल जिहड़ा एलर्जी लैवल वधिया हुंदा है इहनू हफ्ता वरतन तो बाद रिकवर होना शुरू हो जाता है। पर उस दे विच आपां एक खास हदायत दिंदे आ जिन्हां नू वीट एलर्जी है, बिना कोई दवाई खाए रेगुलर कुछ दिन दही, चावल, खिचड़ी खाए, सेब, केला और अनार खाए, रोटी नहीं खानी एक हफ्ता, उस दौरान खाली पेट रेगुलर 100 ग्राम बेल का मुरब्बा खाना है तो साडा शरबत बेल का है सीड्स खाने है और कोई चौथी चीज़ नहीं। गरंटी है कि एक हफ्ते च वीट एलर्जी भी वो ठीक करेगा और वो चेहरे के उत्ते ग्लो भी आएगा और उन्होंने खाना पीना भी पचना शुरू हो जाएगा। गल करिए अच्कल लोगों को पीली की बहुत शिकायत हो रही है, लोगों का शायद पानी करके या किसी खाण पीन करके पीली की बहुत शिकायत हो रही है। पीली का जो इलाज है लोग बड़े लखा रुपये खर्च चुके हैं पर लोगों को इलाज नहीं होता, तो हमारे को इलाज किस तरह का है? साढ़े को पीली वास्ते भाजी यही जे मैं हमने चारे तुखम आखे से जोड़े कि जिगर की गर्मी के मैदे की गर्मी के बहुत ही कह सकते हैं इन्हों का योगदान है। इन दे दो चम्मच प्रोपर भर के गिलास शरबत दे विच पानी या अद्धा दूध या अद्धा पानी कच्ची लस्सी दे विच खास शरबत साडा जिहड़ा मैं पहलों भी तुहानू दस्या सीगा शरबत काशनी और शरबत शहतूत ब्रह्मी, यह दो शरबत ऐसे ने जिहड़े साडे पीलिए दे विच खास तौर दे उत्ते साडे जिन्हां नू UTI इनफेक्शन दे विच यूरिन च पस दे विच इवन कि गरंटी इत्थों तक जिन्हां नू पेशाब नाली च पत्थरी भी फसी होवे उहनू सोडे च पा के लिता जावे ते ओह वी कट दिंदा है। ते जोंडस दे विच 3 दिन की गरंटी है और जोंडस नू लाण दे विच बहुत सहयोगी है। ਤੇ ਗੱਲ ਕਰੀਏ ਪ੍ਰਿੰਸੀ ਅੱਜ ਕੱਲ੍ਹ ਕਰੋਨਾ ਮਹਾਮਾਰੀ ਬੜੀ ਫੈਲ ਰਹੀ ਹੈ, ਲੋਕਾਂ 'ਚ ਇਮਿਊਨਿਟੀ ਪਾਵਰ ਵਧਾਉਣ ਵਾਸਤੇ ਬੜੀਆਂ ਕਾੜੇ ਬਣਾਏ ਜਾ ਰਹੇ ਨੇ, ਬੜਾ ਕੁਛ ਉਹਨਾਂ ਲੋਕਾਂ ਕਰਕੇ ਸਰੀਰ ਵੀ ਖਰਾਬ ਹੋ ਜਾਂਦਾ, ਕੋਈ ਜ਼ਿਆਦਾ ਗਰਮੀ ਸਰੀਰ 'ਚ ਪੈਦਾ ਹੋ ਜਾਂਦੀ ਆ, ਤੁਹਾਡੇ ਵਾਸਤੇ ਇਮਿਊਨਿਟੀ ਵਧਾਉਣ ਵਾਸਤੇ ਕਿਹੜਾ ਜਿਹੜਾ ਸ਼ਰਬਤ ਹੈ ਜਿਹੜਾ ਠੰਡਾ ਵੀ ਆ ਅਤੇ ਉਹਨਾਂ ਜਿਹੜੀ ਆ ਗਰਮੀ ਨਹੀਂ ਵਧੇਗੀ ਅਤੇ ਜਿਹੜਾ ਵਾ ਇਮਿਊਨਿਟੀ ਪਾਵਰ ਜਿਹੜੀ ਵਧੇਗੀ? ਇਮਿਊਨਿਟੀ ਪਾਵਰ ਦੇ ਵਿੱਚ ਸਾਡੇ ਕੋਲ ਇੱਕ ਆਪਣਾ ਸਾਡਾ ਆਪ ਸੈੱਲ ਨਿਊਟਰਾ ਇੱਕ ਪ੍ਰੋਡਕਟ ਹੈ ਜਿਹੜਾ ਇਸ ਵਕਤ ਤਾਂ ਫਿਲਹਾਲ ਖਤਮ ਹੈ ਲੇਕਿਨ ਅਸੀਂ ਉਹਨੂੰ ਖੁਦ ਆਪਣੇ ਮਤਲਬ ਕਹਿ ਸਕਦੇ ਹਾਂ ਬੋਡੀ ਉਹਦੇ ਉੱਤੇ ਮਿਹਨਤ ਹੈ ਉਸਨੂੰ ਔਰਡਰ ਦੇ ਉੱਤੇ ਆਪਾਂ ਤਿਆਰ ਕਰਦੇ ਹਾਂ ਜਿੰਨਾ ਜਿਨ੍ਹਾਂ ਨੂੰ ਚਾਹੀਦਾ ਹੁੰਦਾ ਹੈ ਅਸੀਂ ਪ੍ਰੋਪਰ ਉਹਨਾਂ ਨੂੰ ਦਿੰਦੇ ਹਾਂ। ਇਤਨੀ ਗਰੰਟੀ ਹੈ ਕਿ ਇਤਨੀ ਉਹ ਇਮਿਊਨਿਟੀ ਬਿਲਡ ਕਰਦਾ ਕਿ ਬੋਡੀ ਦੇ ਜਿੰਨੇ ਵੀ ਸਵੈਲ ਨੇ ਜਿਵੇਂ B12, B2, B6, ਵਿਟਾਮਿਨ D3, ਕੈਲਸ਼ੀਅਮ ਸੋਰਸ ਉਹਦੇ ਵਿੱਚ ਹਰ ਉਹ ਚੰਗਾ ਪੋਸ਼ਣ ਹੈ ਜਿਹੜਾ ਅਸੀਂ ਉਹ ਦੇਣ ਦੌਰਾਨ ਕਹਿ ਸਕਦੇ ਹਾਂ ਗਰੰਟੀ ਨਾਲ ਕਿ ਜਿਹਦੀ ਗਰੋਥ ਰੁਕੀ ਹੋਈ ਹੈ, ਜਿਨ੍ਹਾਂ ਦਾ ਹੋਮਿਓਗਲੋਬ ਨਹੀਂ ਵੱਧ ਰਿਹਾ, ਜਿਨ੍ਹਾਂ ਦੀ ਇਮਿਊਨਿਟੀ ਵੀਕ ਕਰਕੇ ਬਾਹਰ ਦਾ ਮੌਸਮੀ ਡਿਫੈਂਸ ਐਕਸ਼ਨ ਅਟੈਕ ਜਿਹਨੂੰ ਕਰਦਾ ਉਸ ਪ੍ਰੋਡਕਟ ਦੇ ਨਾਲ ਅਸੀਂ ਉਹਨੂੰ ਠੀਕ ਕਰਦੇ ਹਾਂ ਔਰ ਬਹੁਤ ਖਾਸ ਚੀਜ਼ ਹੈ। ਔਰ ਆਪਾਂ ਗੱਲ ਕਰੀਏ ਜਿਨ੍ਹਾਂ ਨੂੰ ਲਿਕੁਇਡ ਹਰਬਲ ਕਾੜੇ ਪੀਣ ਦਾ ਸ਼ੌਂਕ ਹੈ ਉਹਦੇ ਵਿੱਚ ਖਾਸ ਅਸੀਂ ਆਪਣਾ ਇੱਕ ਸਪੈਸ਼ਲ ਕਾੜਾ ਬਣਾਉਂਦੇ ਹਾਂ ਜੀ, ਉਹ ਹੈਗਾ ਅਸੀਂ ਦੇਖ ਰਹੇ ਹਾਂ ਤੁਹਾਡੇ ਕੋਲ ਕਾੜਾ ਦੇ ਨਾਲ ਹੈ ਜਿਹੜੀ ਚਾਹ ਵੀ ਜਿਹੜੀ ਹੈਗੀ ਹੈ? ਬਿਲਕੁਲ ਜੀ, ਇਹ ਸਾਡੀ ਖਾਸ ਇੱਕ ਹਰਬਲ ਟੀ ਹੈ ਜਿਵੇਂ ਕਿ ਕਿਸੇ ਨੂੰ ਚਾਹ ਛੱਡਣਾ ਚਾਹੁੰਦਾ ਹੈ ਅਤੇ ਚਾਹ ਨਹੀਂ ਛੁੱਟਦੀ, ਹੁਣ ਚਾਹ ਦੇ ਕਿੰਨੇ ਸਾਈਡ ਇਫੈਕਟ ਨੇ, ਚਾਹ ਦੀ ਪੱਤੀ ਬੋਡੀ ਦਾ ਜਿੰਨਾ ਵੀ ਵਿਟਾਮਿਨ ਡੀ, ਕੈਲਸ਼ੀਅਮ, ਪ੍ਰੋਟੀਨ ਸੋਰਸ ਸਭ ਨਾਲ ਦੇ ਨਾਲ ਨਸ਼ਟ ਕਰਦੀ ਹੈ। ਇਹ ਬੇਸਿਕਲੀ ਇਹ ਚਟਨੀ ਹੈ, ਇਹਨੂੰ ਅਸੀਂ ਪ੍ਰੋਪਰ ਬਾਂਸਾਂ, ਸੌਂਫ, ਗੁਲਾਬ ਕਈ ਐਸੇ ਇਨਗਰੀਡੀਐਂਟਸ ਤੋਂ ਤਿਆਰ ਕੀਤਾ ਜਿਹੜੀ ਕਿ ਚਾਹ ਵੀ ਛੁਡਾ ਦਿੰਦੀ ਹੈ, ਬੋਡੀ ਦੀ ਜਿਤਨੀ ਵੀ ਵੀਕਨੈਸ, ਟਾਇਰਡਨੈਸ ਉਸ ਚੀਜ਼ ਨੂੰ ਰਿਕਵਰ ਕਰਦੀ ਹੈ। ਈਵਨ ਇਸ ਜਿਨ੍ਹਾਂ ਨੂੰ ਕੰਮ ਕਰਨ ਦੌਰਾਨ ਕਹਿ ਸਕਦੇ ਹਾਂ ਕਿ ਹਰ ਵੇਲੇ ਨੀਂਦ ਰਹਿਣਾ, ਅੱਖਾਂ ਦੇ ਵਿੱਚ ਚਿੜਚਿੜਾਪਨ ਰਹਿਣਾ, ਉਸ ਚੀਜ਼ ਦੀ ਐਂਜਾਇਟੀ ਨੂੰ ਵੀ ਇਹ ਠੀਕ ਕਰਦੀ ਹੈ ਔਰ ਇਹ ਇੱਕ ਇਮਿਊਨਿਟੀ ਬੂਸਟ ਦਾ ਵੀ ਕੰਮ ਕਰਦੀ ਹੈ। ਸਪੈਸ਼ਲ ਸਾਡਾ ਇਹ ਹਰਬਲ ਕਾੜਾ ਔਰ ਇਸ ਤੋਂ ਇਲਾਵਾ ਇੱਕ ਖਾਸ ਸਾਡੀ ਪੁਸ਼ਤਾਨੀ ਹੈ, ਇੱਕ ਬਹੁਤ ਖਾਸ ਚੀਜ਼ ਹੈ ਚਟਨੀ ਲਸੂੜਿਆਂ ਦੀ। ਇਹ ਕਿੱਦਾਂ ਦੀ ਵੀ ਖਾਂਸੀ ਹੋਵੇ, ਰੇਸ਼ਾ, ਨਜ਼ਲਾ, ਜ਼ੁਕਾਮ, ਕਿੱਦਾਂ ਦੀ ਵੀ ਪੁਰਾਣੀ ਤੋਂ ਪੁਰਾਣੀ ਖਾਂਸੀ ਦੇ ਵਿੱਚ ਗਲਾ ਪੱਕਿਆ ਹੋਵੇ, ਕਈ ਸਿਰਪ ਕਈਆਂ ਨੂੰ ਨਹੀਂ ਸੂਟ ਕਰਦੇ, ਗਲਾ ਪਕਾ ਦਿੰਦੇ ਨੇ, ਗਰਮੀ ਪਾ ਦਿੰਦੇ ਨੇ, ਤਾਂ ਸਭ ਤੋਂ ਵੱਡਾ ਵਾਅਦਾ ਹੈ ਕਿ ਇਹਨੂੰ ਤੁਸੀਂ ਇੱਕ 6 ਮਹੀਨੇ ਦੇ ਬੱਚੇ ਨੂੰ ਵੀ ਚਟਾ ਸਕਦੇ ਹੋ, ਬਹੁਤ ਸੇਫ ਹੈ, ਪਿਓਰ ਹੈ, ਹਨੀ ਬੇਸਡ ਹੁੰਦੀ ਹੈ ਔਰ ਇਹਨੂੰ ਗਰਮ ਪਾਣੀ ਦੇ ਵਿੱਚ 2 ਚਮਚ ਘੋਲ ਕੇ, 1 ਕੱਪ ਪਾਣੀ ਦੇ ਵਿੱਚ 2 ਚਮਚ ਇਸ ਦੇ ਪਾ ਕੇ ਇਸਨੂੰ ਚਾਏ ਵਾਂਗੂ ਸਿਪ ਸਿਪ ਕਰਕੇ ਪੀਤਾ ਜਾਵੇ ਤਾਂ ਕਿੱਦਾਂ ਦਾ ਵੀ ਕਫ ਕੋਲਡ ਹੋਵੇ ਇਹਨੇ ਠੀਕ ਕਰ ਦੇਣਾ। ਲਾਸਟ ਸਵਾਲ ਮੇਰਾ ਜੀ ਪ੍ਰਿੰਸ ਜੀ, ਮੈਨੂੰ ਦੱਸੋ ਵੀ ਜਿਹੜੇ ਸ਼ਰਬਤ ਤੁਸੀਂ ਤਿਆਰ ਕੀਤੇ ਨੇ ਇਹ ਅੰਮ੍ਰਿਤਸਰ ਜੋ ਤੁਹਾਡੇ ਕੋਲ ਮਿਲਦੇ ਨੇ ਜਾਂ ਤੁਹਾਡੀ ਫਾਰਮੇਸੀ ਤਿਆਰ ਕੀਤੀ ਹੈ ਜਾਂ ਪੂਰੇ ਪੰਜਾਬ 'ਚ ਕੋਈ ਲੈਣਾ ਚਾਹੁੰਦਾ ਕਿੱਥੋਂ ਲੈ ਸਕਦਾ ਵਾ ਅਤੇ ਤੁਸੀਂ ਆਪਣਾ ਐਡਰੈਸ ਦੱਸ ਦਿਓ ਵੀ ਜੇਕਰ ਕਿਸੇ ਨੇ ਆਵੇ ਕਿੱਥੇ ਆ ਸਕਦਾ ਜੀ? ਬਿਲਕੁਲ ਜੀ, ਇਸ ਤਰ੍ਹਾਂ ਹੈ ਕਿ ਫਿਲਹਾਲ ਤਾਂ ਇਹ ਪਲਾਂਟ ਜਿਹੜਾ ਸਾਡੇ ਆਪਣੇ ਅੰਡਰ 'ਚ ਹੈ, ਅਸੀਂ ਇਹਨੂੰ ਹੋਲਸੇਲ ਸਪਲਾਈ ਕਰਦੇ ਜ਼ਰੂਰ ਹਾਂ ਲੇਕਿਨ ਕੋਈ ਅਗਰ ਚਾਹੇ ਤਾਂ ਇਹਨੂੰ ਟਰਾਂਸਪੋਰਟ ਦੌਰਾਨ ਮੰਗਾ ਸਕਦਾ ਹੈ। 1 ਤੋਂ 2 ਬੋਟਲਸ ਅਸੀਂ ਹਾਲੇ ਡਿਲੀਵਰੀ ਨਹੀਂ ਕਰਦੇ, ਜਦੋਂ ਅਸੀਂ ਐਮਾਜ਼ੋਨ ਨਾਲ ਟਾਈਪ ਕਰਾਂਗੇ ਅਸੀਂ ਉਦੋਂ ਫਿਰ ਤੁਹਾਨੂੰ ਦੇ ਸਕਾਂਗੇ। ਉਸ ਤਰ੍ਹਾਂ ਇਹ ਸ਼ਰਬਤ ਤੁਹਾਨੂੰ ਆਲ ਓਵਰ ਇੰਡੀਆ ਦੇ ਵਿੱਚ ਪ੍ਰੋਵਾਈਡ ਸਾਡੇ ਕੋਲੋਂ ਡਾਇਰੈਕਟ ਬਾਏ ਟਰਾਂਸਪੋਰਟ ਦੇ ਥਰੂ ਤੁਸੀਂ ਮੰਗਵਾ ਸਕਦੇ ਹੋ। ਐਡਰੈਸ ਕੀ ਆਪਣਾ? ਐਡਰੈਸ ਸਾਡਾ ਪ੍ਰੋਪਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਸਾਡਾ ਐਡਰੈਸ
मेन चावल मंडी नियर गोल्डन टैंपल पापड़ बाजार के नज़दीक छत्ती कोई चौंक मशहूर है। किसी भी आने तो पहला पूछना चाहो तो आलू वाले कटरे तो नैक्सट चौंक पैंदा है चौंक बांसा वाला बाजार बांसा वाला बांसा वाले बाजार तो अगला बाजार मशहूर है पापड़ बाजार। पापड़ बाजार आन के तुसी किसी नूं भी पुछ लो मैदान शरबत वाले साड़ी मेन दुकान पैंदी उसका नाम है न्यू मैदान की हट्टी जी एन मैदान की हट्टी। ठीक है, बहुत बहुत धन्यवाद जी। ये सी गल बाकी थी साडा जिहड़ा कि प्रिंस जिहड़ा कि पांच पीढ़ियां तो जिहड़ा कि शरबत जिहड़ा बनाउण दा काम कर रहे ने। तुसीं देखिया भी शरबत दे नाल नाल जिहड़ियां उन्हां दस्सिया भी बीमारियां हर एक बीमारी जिहड़ा इहनां कोल इलाज हैगा वा, क्योंकि साडे जिहड़े लोग ने दर्शक ने ज़्यादातर दवाइयां खा खा के लोग थक चुके होंदे ने क्योंकि महंगी भाज दवाइयां वड्डे वड्डे हस्पतालां च जा के लोगों को इलाज नहीं हुंदा। इहनां दस्सिया भी शरबत दे नाल नाल किन्नी किन्नी बीमारियां इलाज कीता जांदा वा अते अपनी जिहड़ी आ असीं कह सकदे आ साडे परिवार च बच्चिआं खास करके जिन्ना ग्रोथ नहीं होती उन्होंने वास्ते भी जोड़ा ये वधिया इन्हों ने शरबत दस्या वा तो साड़ी दर्शकों अपील है भी जेकर तुहानू ये खबर चंगी लगे तो वध तो वध आ के तुसीं इत्थे आ के शरबत लै सकदे जी अते अपनी जिहड़ियां बच्चों दी ग्रोथ जां होर जिहड़ियां बीमारियां नूं लै के भी जिहड़ा बचा सकते हो। उत्थे ही गल करिए अच्क जी इम्यूनिटी पावर काम जी कह सकते करोना महामारी लैके भी अच्क लोगों के मन डर है कि इम्यूनिटी पावर वास्ते वक् तरह के काढ़े जो तैयार करके पीने वो काढ़िया तो बचने की लड़ है। इन्होंने दसिया भी इन्हें शरबत इस तरह का भी जी साड़ी इम्यूनिटी पावर वधाना वा जिन्ना मर्जी असी भीड़ भड़ा लगे लाके जा सकते हैं तो सूँ जो करोना महामारी नहीं होंगे। वो मैंने दौ जात मैं हाँ तो हरजीत गरेवाल पंजाबी लोक चैनल अमृतसर।